No. ਜਿੰਨੇ ਵੀ ਸੁਰੀਲੇ ਗਾਇਕ ਨੇ ਸਾਰਿਆਂ ਨੂੰ ਸੁਰਿੰਦਰ ਸਿੰਘਾ ਵੱਲੋਂ ਸਲਾਮ। ਸੋ ਇੱਕ ਬੇਨਤੀ ਹੈ ਛੋਟੀ ਜੀ ਕਿ ਦੋ ਸੁਰੀਲੇ ਗਾਇਕ ਬਹੁਤ ਚਰਚਾ ਦੇ ਵਿੱਚ ਨੇ, ਇੱਕ ਤਾਂ ਰੰਧਾਵਾ ਬ੍ਰਦਰਸ ਯਾਨੀ ਪ੍ਰਿੰਸ ਰੰਧਾਵਾ ਜੀ ਔਰ ਦੂਸਰੇ ਕੈਲੀ ਮਾਂਗਟ ਸਾਹਿਬ। ਸੋ ਦੋਨੋ ਹੀ ਬਹੁਤ ਹੀ ਅਜ਼ੀਜ਼ ਨੇ, ਮੈਂ ਦੋਨਾਂ ਨੂੰ ਸੁਣਦਾ ਹਾਂ। ਦੋਨੋ ਨੌਜਵਾਨ ਨੇ ਔਰ ਜਵਾਨੀ ਭਰਪੂਰ ਹੈ ਔਰ ਇਸ ਉਮਰ ਦੇ ਵਿਚ ਜਿੱਥੇ ਤੁਸੀਂ ਜੋਸ਼ ਨਾਲ ਗਾਉਂਦੇ ਹੋ ਤੁਹਾਡੇ ਵਿਚਾਰਾਂ ਵਿਚ ਵੀ ਜੋਸ਼ ਆ ਜਾਂਦਾ। ਸੋ ਮੈਂ ਉਹਨਾਂ ਨੂੰ ਇੱਕ ਬਤੌਰ ਉਹਨਾਂ ਦਾ ਵੱਡਾ, ਉਹਨਾਂ ਦਾ ਸਤਿਕਾਰਿਤ ਔਰ ਜੋ ਮੈਨੂੰ ਪਿਆਰ ਕਰਦੇ ਨੇ, ਮੈਂ ਉਹਨਾਂ ਵਾਸਤੇ ਥੋੜਾ ਮੈਨੂੰ ਦੁੱਖ ਹੋਇਆ ਕਿ ਏਦਾਂ ਦੀਆਂ ਸੁਰੀਲੀਆਂ ਰੂਹਾਂ ਨੂੰ ਆਪਸ ਦੇ ਵਿਚ ਤਕਰਾਰਬਾਜ਼ੀ ਚ ਨਹੀਂ ਕਰਨਾ ਚਾਹੀਦਾ। ਇੱਕ ਮਿੰਟ ਦੀ ਲੜਾਈ ਹੁੰਦੀ ਹੈ, ਬਹੁਤ ਲੰਮੇ ਪੈਂਡੇ ਤੈਅ ਕਰਨੇ ਪੈਂਦੇ ਨੇ। ਸੋ ਕੀ ਲੈਣਾ ਹੈ, ਤੁਹਾਡੇ ਗਾਣੇ ਦੋਨਾਂ ਦੇ ਚੱਲਦੇ ਨੇ, ਦੋਨੋ ਗਰੁੱਪ ਇਸ ਵੇਲੇ ਪੂਰੇ ਪੰਜਾਬ ਚ ਪੂਰੇ ਵਰਲਡ ਦੇ ਵਿਚ ਚਰਚਾ ਚ ਨੇ। ਸੋ ਲੜਾਈ ਨੀ ਕਰਨੀ, ਝਗੜਾ ਨੀ ਕਰਨਾ, ਇੱਕ ਮਿੰਟ ਦੀ ਲੜਾਈ ਹੁੰਦੀ ਹੈ ਔਰ ਉਸ ਤੋਂ ਬਾਅਦ ਕਈ ਵਾਰੀ ਪਛਤਾਉਣਾ ਲੰਮਾ ਪੈ ਜਾਂਦਾ। ਸੋ ਇਹ ਕੰਮ ਨੀ ਕਰਨਾ। ਸੋ ਜਨਾਬ ਅਮਿਤਾਭ ਬੱਚਨ ਸਾਹਿਬ ਵਰਗੇ, ਔਰ ਜੇ ਉਹਨਾਂ ਤੋਂ ਕਿਤੇ ਕੋਈ ਗਲਤ ਬੋਲ ਹੋ ਗਿਆ ਸੀ, ਕੁਛ ਕਹਿ ਹੋ ਗਿਆ ਸੀ, ਔਰ ਉਸ ਵੱਡੇ ਸਟਾਰ ਨੇ ਵੀ ਦੋ ਲਫ਼ਜ਼ ਪਲੀਜ਼ ਮੈਨੂੰ ਮਾਫ਼ ਕਰ ਦੇਣਾ। ਸੋ ਦੋਨੋ ਮੇਰੀ ਗੱਲ ਮੰਨਣਗੇ ਔਰ ਬਿਲਕੁਲ ਆਪਸ ਦੇ ਵਿਚ ਪਿਆਰ ਨਾਲ ਰਹਿਣਗੇ ਔਰ ਮੇਰੇ ਕੋਲ ਇਕੱਠੇ ਹੋ ਕੇ ਤੁਸੀਂ ਆਓਗੇ ਤੇ ਆਪਾਂ ਇਕੱਠੇ ਚਾਹ ਪੀਵਾਂਗੇ, ਤੁਹਾਡਾ ਗਾਣਾ ਸੁਣਾਂਗੇ ਔਰ ਤੁਹਾਨੂੰ ਆਸ਼ੀਰਵਾਦ ਦੇਵਾਂਗੇ। ਸੋ ਮੇਰੀ ਇਹ ਆਵਾਜ਼ ਤੁਹਾਡੇ ਤੱਕ ਪਹੁੰਚਣੀ ਚਾਹੀਦੀ ਹੈ। ਸੋ ਬਿਲਕੁਲ ਨੀ ਲੜਨਾ, ਤੁਸੀਂ ਪਿਆਰੇ ਬੱਚੇ ਹੋ, ਬਹੁਤ ਸੁਰੀਲਾ ਗਾਣੀ ਹੋ। ਮੇਰੇ ਦੋਨੋ ਬੇਟੇ ਮਨਿੰਦਰ ਛਿੰਦਾ, ਸਿਮਰਤ ਛਿੰਦਾ ਵਾਂਗੂ ਤੁਸੀਂ ਅੱਛਾ ਗਾਣ ਵਾਲੇ, ਅੱਛੇ ਗਾਉਣ ਵਾਲੇ ਬਹੁਤ ਘੱਟ ਮਾਵਾਂ ਪੈਦਾ ਕਰ ਰਹੀਆਂ ਨੇ। ਸੋ ਵਧੀਆ ਆਪਾਂ ਦੁਨੀਆਂ ਤੇ ਨਾਮ ਕਮਾਉਣਾ, ਸ਼ੋਹਰਤ ਕਮਾਉਣੀ ਹੈ, ਮੇਰਾ ਆਸ਼ੀਰਵਾਦ ਹੈ। ਤੁਸੀਂ ਆਪਸ ਦੇ ਵਿਚ ਜੱਫੀਆਂ ਪਾ ਕੇ ਸਦਾ ਮਿਲੋਗੇ। ਥੈਂਕ ਯੂ ਆਪ ਜੀ ਦਾ, ਸੁਰਿੰਦਰ ਛਿੰਦਾ। ਸੋ ਨਾਈਸ, ਲਵ ਯੂ।